ਮੈਂ ਤੁਹਾਡੇ ਵਾਸਤੇ ਇੱਕ ਨੁਸਖਾ ਲੈ ਕੇ ਆਈ ਹਾਂ। ਨੁਸਖਾ ਹੈ ਜਿਹੜਾ ਕਿ ਸਾਡੇ ਸਾਰੇ ਬਿਮਾਰੀਆਂ ਨੂੰ ਦੂਰ ਕਰਦਾ। ਇਹਦਾ ਇੱਕ ਕਾਵਾ ਬਣਾਉਣਾ ਜੇ ਅੱਜ ਕੱਲ੍ਹ ਐਲਰਜੀ ਹੋ ਜਾਂਦੀ, ਖਾਂਸੀ ਜ਼ੁਕਾਮ ਕੋਈ ਬਿਮਾਰੀ ਹੈ ਉਹਦੇ ਵਾਸਤੇ ਇੱਕ ਚਟਾਂਗ ਮੇਥੀ ਦਾਣਾ, ਇੱਕ ਚਟਾਂਗ ਕਲਵੰਜੀ, ਇੱਕ ਚਟਾਂਗ ਅਜਵੈਨ, ਇੱਕ ਚਟਾਂਗ ਸੌਂਫ। ਇਹਨਾਂ ਸਾਰਿਆਂ ਨੂੰ ਤੁਸੀਂ ਪੀਸ ਲੈਣਾ। ਪੀਸ ਕੇ ਇਹਨੂੰ ਰਾਤ ਨੂੰ ਭੇਜ ਦੇਣਾ। ਸੁਬਾਹ ਇੱਕ ਪਾਲਾ ਦਿਲਾ ਕੇ ਇਹ ਪਾਣੀ ਤੁਸੀਂ ਪੀ ਲੈਣਾ। ਇਹਦਾ ਥੋੜੀ ਤੁਸੀਂ ਆ ਲੱਠੀ ਸਾਫ਼ ਕਰ ਲੈਣੀ। ਇਹਦੇ ਨਾਲ ਤੁਹਾਡੀ ਖਾਂਸੀ ਵੀ ਕੰਟਰੋਲ ਹੋ ਜਾਏਗੀ, ਐਲਰਜੀ ਵੀ ਕੰਟਰੋਲ ਹੋ ਜਾਏਗੀ, ਖਾਂਸੀ ਵੀ ਨਹੀਂ ਆਏਗੀ, ਮੈਦਾ ਵੀ ਸੈੱਟ ਹੋ ਜਾਏਗਾ। ਇਹ ਤੁਸੀਂ ਪਾਣੀ ਵਿੱਚ ਉਬਾਲ ਕੇ ਪੀਣਾ। ਇਹਨਾਂ ਸਾਰੇ ਚੀਜ਼ਾਂ ਨੂੰ ਜੋ ਪਹਿਲੇ ਤੁਸੀਂ ਇਹਨੂੰ ਥੋੜਾ ਜਿਹਾ ਹਲਕਾ ਰੋਸਟ ਕਰ ਲਿਆ ਕਰੋ। ਥੋੜਾ ਗਰਮ ਕਰ ਲਓ ਕਿਉਂਕਿ ਇਹਦੇ ਜਰਾਸੀਮ ਖਤਮ ਹੋ ਜਾਣ। ਉਸ ਤੋਂ ਬਾਅਦ ਇਹਨੂੰ ਪੀਸ ਲਓ। ਪੀਸ ਕੇ ਇਹਨੂੰ ਇੱਕ ਚਮਚ ਰੋਜ਼ ਤੁਸੀਂ ਪਾਣੀ ਵਿੱਚ ਉਬਾਲਣਾ। ਇੱਕ ਗਲਾਸ ਪਾਣੀ ਦੇ ਵਿੱਚ ਅੱਧਾ ਗਲਾਸ ਰਹਿ ਜਾਏ ਤਾਂ ਉਹਨੂੰ ਪੀ ਲੈਣਾ। ਇਨਸ਼ਾਅੱਲਾ ਤੁਹਾਨੂੰ ਬਹੁਤ ਬੜੀ ਸ਼ਿਫਾ ਹੋਏਗੀ। ਅੱਲਾ ਹਾਫਿਜ਼।